ਬਾਬਾ ਹਸਨ ਸ਼ਾਹ ਸਾਹਿਬ ਸਰਕਾਰ ਇੱਕ ਜਗ੍ਹਾ ਬੰਦੇ ਲੰਗਰ ਕਰ ਰਹੇ ਸਨ ਅਤੇ ਇੱਕ ਬੰਦੇ ਨੇ 11ਵੀਂ ਰੋਟੀ ਨੂੰ ਫੇਰਾ ਦਿੱਤਾ ਨਾ, ਜਦੋਂ 11ਵੀਂ ਰੋਟੀ ਨੂੰ ਉਹ ਐਸੇ ਮੁਜਾਹਿਦ ਹੈ ਨਾ ਬਾਬੇ ਹੋਰੀ ਜਾਣਦੇ ਨੇ, ਕਿੰਨਵੀਂ ਰੋਟੀ ਨੂੰ? ਇਹ ਜਿਹੜਾ ਕੋਈ ਤਾਲਬ ਇਲਮ ਪੜ੍ਹਦਾ ਹੋਵੇ ਨਾ ਦਰਸ, ਉਹਨੂੰ ਲਫ਼ਜ਼ ਫੇਰੇ ਦਾ ਬੜਾ ਸਵਾਦ ਆਏਗਾ। ਉਹਨੇ 11ਵੀਂ ਰੋਟੀ ਨੂੰ ਕੀ ਦਿੱਤਾ? ਫੇਰਾ। ਆਉਂਦੇ ਨਾ ਇੱਕ ਵਾਰੀ ਸਬਜ਼ੀ ਨੂੰ ਫੇਰਾ ਦੇ ਲਈਏ, ਉਹ 11ਵੀਂ ਰੋਟੀ ਨੂੰ ਜਦੋਂ ਉਸ ਫੇਰਾ ਦਿੱਤਾ ਅਤੇ ਉਹ ਜਿਹੜਾ ਘਰ ਉਹ ਰੋਟੀ ਲੈ ਕੇ ਆ ਰਿਹਾ ਸੀ ਤਾਜ਼ੀ, ਉਸ ਬੰਦੇ ਪੁੱਛਿਆ, ਉਹ ਸਕਿਆ ਭਾਈ ਜੀ ਤੁਹਾਡਾ ਨਾਂ ਕੀ ਹੈ? ਉਹਨਾਂ ਫਰਮਾ ਮੇਰਾ ਨਾਂ ਹੈ ਸਾਬਰ ਹੁਸੈਨ। ਉਹ ਸਕਿਆ ਤੈਨੂੰ ਕੁਰਾਨ ਦੇ 30 ਸਿਪਾਰਿਆਂ ਦਾ ਵਾਸਤਾ, ਜਾਂ ਨਾਂ ਬਦਲਾ ਅਤੇ ਜਾਂ ਲੰਗਰ ਕਟਾ। ਇਹ ਗੱਲ ਮੈਂ ਕਈ ਜਗ੍ਹਾ 'ਤੇ ਬਿਆਨ ਸ਼ੇਅਰ ਕਰਦਾ ਰਹਿੰਦਾ, ਬਹੁਤ ਜਗ੍ਹਾ 'ਤੇ ਬਿਆਨ ਕਰਦਾ, ਚੰਦ ਗੱਲਾਂ ਹੀ ਮੈਨੂੰ ਯਾਦ ਨੇ ਅਤੇ ਹੋਰ ਮੈਂ ਵਾਰ ਵਾਰ ਬਿਆਨ ਕਰਨੀਆਂ ਹੁੰਦੀਆਂ ਨੇ ਬੜੀ ਜਗ੍ਹਾ ਕੀਤੀ। ਇੱਕ ਜਗ੍ਹਾ ਮੈਂ ਗੱਲ ਬਿਆਨ ਕੀਤੀ, ਤਕਰੀਰ ਤੋਂ ਬਾਅਦ ਖਾਣਾ ਖਾਣਾ ਸੀ, ਯਾਨੀ ਲੰਗਰ ਸ਼ਰੀਫ ਦਾ ਇੰਤਜ਼ਾਮ ਬਾਅਦ ਮੇ ਥਾ। ਆ ਕਈ ਜਗ੍ਹਾ 'ਤੇ ਬਾਅਦ ਵਿੱਚ ਲੰਗਰ ਮੈਂ ਰੱਖ ਲੈਂਦਾ, ਭਾਈ ਚਲੋ ਬਾਅਦ ਵਿੱਚ ਲੰਗਰ ਸ਼ਰੀਫ ਖਾ ਲਾਂਗੇ, ਜੇ ਮੈਨੂੰ ਪੂਰਾ ਯਕੀਨ ਹੋਵੇ ਵੀ ਮੇਜ਼ਬਾਨ ਬਾਅਦ ਵਿੱਚ ਵੀ ਲੰਗਰ ਖਵਾਏਗਾ। ਵਰਨਾ ਤਕਰੀਰ ਤੋਂ ਬਾਅਦ ਮੇਜ਼ਬਾਨ ਲੱਭਦਾ ਫਿਰਦਾ ਹੁੰਦਾ ਵੀ ਮੌਲਵੀ ਦੀ ਗੱਡੀ ਕਿਹੜੇ ਪਾਸੇ ਅਤੇ ਮੌਲਵੀ ਕਿੱਧਰੋਂ ਲੰਘ ਗਿਆ। ਕਿਉਂਕਿ ਜ਼ਿੰਦਗੀ ਦੇ ਅੰਦਰ 29 ਸਾਲਾਂ 'ਚ ਮੈਨੂੰ ਇੱਕ ਮਜਮਾ ਵੀ ਯਾਦ ਨਹੀਂ ਵੀ ਜਿੱਥੇ ਤਕਰੀਰ ਕੀਤੀ ਹੋਵੇ ਅਤੇ ਕਿਸੇ ਆਖਿਆ ਹੋਵੇ ਵੀ ਜਿਉਂਦਾ ਰਹੋ ਸ਼ਾਬਾਸ਼, ਉਹਨੇ ਫੌਰਨ ਇਹ ਆਖਿਆ ਆਹ ਗੱਲ ਤਾਂ ਕੀਤੀ ਨਹੀਂ ਤੂੰ। ਹਾਂ ਹਾਂ ਹਾਂ, ਜਿਹੜੀ ਗੱਲ ਸੀ ਹਾਂ ਤਾਂ ਨਹੀਂ ਕੀਤੀ। ਆ ਇਹ ਮੈਨੂੰ ਕਦੀ ਸ਼ਾਬਾਸ਼ ਨਹੀਂ ਮਿਲੀ, ਬਹੁਤ ਬਹੁਤ ਥੋੜ੍ਹੀ ਜਗ੍ਹਾ ਜਿੱਥੇ ਸ਼ਾਬਾਸ਼ ਮਿਲਦੀ ਹੈ। ਜਲਸਾ ਉਹ ਹੀ ਕਾਮਯਾਬ ਹੁੰਦਾ ਜਿੱਥੇ ਤਕਰੀਰ ਤੋਂ ਬਾਅਦ ਵੀ ਬੰਦੇ ਆ ਕੇ ਦੁੱਧ ਪੱਤੀ ਪੀ ਲਾ, ਬਈ ਸਮਝ ਲਓ ਜਲਸਾ ਕਾਮਯਾਬ ਹੈ। ਅਤੇ ਜਿਹੜਾ ਜਲਸਾ ਬੰਦਾ ਇੰਟਰਚੇਂਜ 'ਤੇ ਆਖੇ ਮੈਂ ਜੀ ਟੱਪ ਗਿਆ ਇੰਟਰਚੇਂਜ, ਉਹ ਕਾਮਯਾਬ ਨਹੀਂ, ਉਹਨਾਂ ਵੀ ਫੋਨ ਤਾਂ ਕੀਤਾ ਲੱਭਦੇ ਫਿਰਦੇ। ਸੁਣਿਆ ਜੀ, ਉਹ ਤਕਰੀਰ ਤੋਂ ਬਾਅਦ ਖਾਣਾ ਸੀ, ਅਸੀਂ ਉਹ ਇਕੱਠੇ ਬਹਿ ਗਏ ਅਤੇ ਹਜ਼ਰਤ ਤੋਂ ਆ ਕੇ ਮੇਰੇ ਕੋਲ ਬਹਿ ਗਏ ਜਿਹੜੇ ਪੂਰੀ ਤਕਰੀਰ 'ਚ ਨਹੀਂ ਸਨ ਬੋਲੇ, ਅਤੇ ਉੱਥੇ ਫਿਰ ਉਹ ਬੋਲੇ। ਫਿਰ ਜਿਹੜਾ ਉਹਨਾਂ ਇਰਸ਼ਾਦ ਫਰਮਾਇਆ ਨਾ, ਉਹ ਤੁਹਾਨੂੰ ਦੱਸਣ ਲੱਗੇ। ਇਰਸ਼ਾਦ ਫਰਮਾਉਂਦੇ ਨੇ, ਜਦੋਂ ਬੋਲੇ ਮੈਂ ਉਦੋਂ ਹੀ ਸਮਝ ਗਿਆ ਸੀ, ਮੈਂ ਕਿਹਾ ਯਾ ਅੱਲਾ ਜੀ, ਅੱਲਾ ਜੀ ਰੋਟੀ ਪੂਰੀ ਇੱਕ ਮੈਂ ਖਾ ਸਕਾਂ? ਅਤੇ ਫਰਮਾਓ, ਉਹਨਾਂ ਕਿਹਾ ਆਪ ਨੇ ਜੇ ਜੋ ਰਵਾਇਤ ਬਿਆਨ ਕੀ ਹੈ? ਮੈਂ ਕਿਹਾ ਜੀ, ਇਸ ਕੀ ਕੋਈ ਦਲੀਲ ਹੈ ਆਪਕੇ ਪਾਸ? ਉਹ ਮੈਂ ਕਿਹਾ ਜੀ, ਢੇਰ ਸਾਰੀਆਂ ਗੱਲਾਂ ਬਗੈਰ ਦਲੀਲ ਤੋਂ ਵੀ ਮੰਨੀ ਦੀਆਂ। ਅਖੇ ਮਸਲਨ, ਮੈਂ ਕਿਹਾ ਮੈਨੂੰ ਇੱਕ ਅੰਮਾ ਨੇ ਆਖਿਆ ਸੀ ਕਿ ਆਹ ਜਿਹੜਾ ਬੰਦਾ ਨਾ ਚਿੱਟੀ ਦਾੜੀ ਵਾਲਾ ਤੇਰਾ ਅੱਬਾ ਹੈ, ਅਤੇ ਮੈਂ ਕਿਹਾ ਅੱਜ ਤੱਕ ਮੈਂ ਨਹੀਂ ਪੁੱਛਿਆ ਆਪਣੀ ਮਾਂ ਤੋਂ ਵੀ ਲਿਖਿਆ ਕਿੱਥੇ, ਮੈਂ ਮੰਨ ਗਿਆ। ਤਵੱਜੋ ਹੈ ਸਾਰੇ ਦੋਸਤਾਂ ਨੂੰ, ਮੈਨੂੰ ਇੱਕ ਮਾਂ ਦੱਸਿਆ ਸੀ, ਉਹਦਾ ਕਿਆ ਮੁਲਾਜ਼ਮ ਹੁਸੈਨ ਹੈ? ਮੈਂ ਕਿਹਾ ਜੀ, ਆ ਚਿੱਟੀ ਦਾੜੀ ਵਾਲਾ ਬੰਦਾ ਆ ਜਿਹੜਾ ਮੰਜੀ 'ਤੇ ਬੈਠਾ ਹੈ, ਮੈਂ ਕਿਹਾ ਬਾਬਾ ਜੀ ਅਬਦੁਲ ਮਜੀਦ ਰੱਖਿਆ, ਇਹ ਅਖੇ ਤੇਰਾ ਅੱਬਾ। ਮੈਂ ਫਿਰ ਅੱਜ ਤੱਕ ਨਹੀਂ ਪੁੱਛਿਆ ਕਿ ਬੇਬੇ ਤੇਰੇ ਕੋਲ ਸਬੂਤ ਕੀ ਅਤੇ ਕਿੱਥੇ ਲਿਖੀ ਇਹ ਗੱਲ? ਮੈਂ ਮੰਨ ਗਿਆ, ਮਾਂ ਦੀ ਜ਼ੁਬਾਨ 'ਤੇ ਮੈਨੂੰ ਇਤਬਾਰ ਹੈ, ਉਹ ਅੱਬਾ ਹੈ, ਉਹ ਹੀ ਮੇਰਾ ਸ਼ਨਾਖਤੀ ਕਾਰਡ ਵਿੱਚ ਅੱਬਾ, ਉਹ ਹੀ ਮੇਰਾ ਮਜਮੇ 'ਚ ਅੱਬਾ, ਉਹ ਹੀ ਮੇਰਾ ਅਲਹਿਦਾ ਅੱਬਾ, ਕਿਉਂਕਿ ਮੇਰੀ ਮਾਂ ਦੱਸਿਆ ਸੀ। ਭਲੋ ਹੋਇਆ ਢੇਰ ਸਾਰੀਆਂ ਗੱਲਾਂ ਨਾ ਵੀ ਲਿਖੀਆਂ ਹੋਣ 'ਤੇ ਮੰਨਣੀਆਂ ਚਾਹੀਦੀਆਂ। ਅੱਛਾ, ਮੈਂ ਇੱਥੇ ਤਕਰੀਰ ਕੀਤੀ ਹੈ, ਤਕਰੀਰ ਮੁੱਕ ਗਈ ਹੈ, ਮੈਂ ਗਲੀ 'ਚ ਆਇਆ ਅਤੇ ਇੱਕ ਮੈਨੂੰ ਬੰਦਾ ਟੱਕਰ ਗਿਆ, ਸਲਾਮ ਅਲੈਕੁਮ। ਵਾਲੇਕੁਮ ਸਲਾਮ। ਡੋਗਰ ਸਾਹਿਬ, ਮੈਂ ਕੌਮ ਦਾ ਲੁਹਾਰਾਂ ਅਤੇ ਇੱਥੇ ਰਹਿੰਦਾ ਜੀ। ਇਹ ਇੰਡੀਆ ਵਿੱਚ ਤੇਰਾ ਪਿਓ ਕਿਹੜੇ ਜ਼ਿਲ੍ਹੇ 'ਚ ਰਹਿੰਦਾ ਸੀ? ਮੈਂ ਕਿਹਾ ਰਿਆਸਤ ਪਟਿਆਲੇ। ਉਹ ਸਕਿਆ ਜਿੱਥੇ ਤੇਰਾ ਆਬਾ ਰਹਿੰਦਾ ਸੀ ਨਾ, ਸਾਡਾ ਲੁਹਾਰਾਂ ਦਾ ਘਰ ਵੀ ਉੱਥੇ ਸੀ, ਜਦੋਂ ਪਾਕਿਸਤਾਨ ਬਣਿਆ ਅਸੀਂ ਇੱਥੇ ਆ ਗਏ ਪੁਨਵਾ, ਤੁਸੀਂ ਮੁਲਤਾਨ ਚਲੇ ਗਏ। ਮੈਂ ਤੇਰੇ ਦਾਦੇ ਨੂੰ ਵੀ ਜਾਣਨਾ, ਬੜਾ ਸ਼ਰੀਫ ਆਦਮੀ ਸੀ, ਤੇਰਾ ਪਰਦਾਦਾ ਵੀ ਚੰਗਾ ਬੰਦਾ ਸੀ, ਤੇਰਾ ਆਬਾ ਬਚਪਨ ਤੋਂ ਬੜਾ ਸੂਫੀ ਅਤੇ ਨੇਕ ਬੰਦਾ ਸੀ, ਉਹ ਮੇਰੇ ਪਿਓ ਦੀ ਤਾਰੀਫ ਕਰੇ। ਮੈਨੂੰ ਮੰਨ ਜਾਣਾ ਚਾਹੀਦਾ ਜਾਂ ਮੈਂ ਉਹਨੂੰ ਆਖਾਂ ਵੇ ਚਾਚਾ ਕਿੱਥੇ ਲੈ ਗਏ, ਕੋਈ ਵਿਖਾ ਮੇਰਾ ਆਬਾ ਸ਼ਰੀਫ ਸੀ ਕੀ ਸਬੂਤ ਤੇ ਦੱਸ ਕਿੱਥੇ ਲੈ ਗਏ? ਉਹ ਫਿਰ ਚਾਚਾ ਵੀ ਆਖੇਗਾ ਵੀ ਏਡੀ ਗੰਦੀ ਔਲਾਦ ਹੋਈ, ਅੱਲਾ ਕਿੱਥੇ ਲੈ ਗਿਆ। ਮੈਂ ਇੱਕ ਬੰਦੇ ਨੂੰ ਹੁਣ ਪੁੱਛਿਆ, ਫੈਸਲਾਬਾਦ ਨੂੰ ਆਏ ਸੀ, ਮੇਰੀ ਮੈਨੂੰ ਕਹਿਣ ਲੱਗਿਆ ਜੀ ਤੁਹਾਡੀ ਜ਼ਿਆਰਤ ਕਰਨੀ ਹੈ। ਮੈਂ ਕਿਹਾ ਇੱਕ ਬਲਫ ਹੋਰ ਲਾ ਲੈ, ਆ ਫਿਰ ਕਰ ਲਾ ਜ਼ਿਆਰਤ। ਅਗਰ ਮੈਂ ਫੈਸਲਾਬਾਦ ਨੂੰ ਆਇਆ ਤਾਂ ਮੇਰਾ ਸ਼ੌਕ ਸੀ ਵੀ ਡੋਗਰ ਸਾਹਿਬ ਦੀ ਜ਼ਿਆਰਤ ਕਰੀਏ, ਅਤੇ ਮੈਂ ਇਸਮਤੁੱਲਾ ਵਾਲੇ ਪਾਸੇ ਇਸ਼ਾਰਾ ਕਰ ਦਿੱਤਾ, ਅਤੇ ਇਹ ਕੋਈ ਫਰਕ ਵਾਲੀ ਗੱਲ ਨਹੀਂ, ਜ਼ਿਆਰਤ ਸਾਡੀ ਇੱਕੋ ਜਿਹੀ ਹੈ ਤਕਰੀਬਨ, ਮਾਸ਼ਾਅੱਲਾ। ਅਤੇ ਉਹ ਮੈਂ ਕਿਹਾ ਬਲਫ ਜ਼ਰਾ ਹੋਰ ਲਾ ਲੈ, ਅਤੇ ਇਹ ਉਹ ਮੈਂ ਉਹ ਤੋਂ ਪੁੱਛਿਆ, ਮੈਂ ਕਿਹਾ ਲੰਗਰ ਕਰਨਾ ਹੀ ਲੰਗਰ? ਉਹ ਸਾਕਿਆ ਜੀ ਉੱਥੇ ਵੀ ਚੱਲਦਾ ਸੀ ਪਿਆ ਅਤੇ ਇੱਥੇ ਵੀ ਚੱਲਦਾ ਅਤੇ ਇੱਥੇ ਵੀ, ਸਰਦਾਰ ਦਾ ਲੰਗਰ ਹਰ ਜਗ੍ਹਾ ਚੱਲਦਾ ਪਿਆ। ਮਾਸ਼ਾਅੱਲਾ, ਲੰਗਰ ਮੇਰੇ ਕੋਲੋਂ ਭਾਵੇਂ ਵੰਡ ਲਈ ਹੋ ਆਪਣਾ ਜਿੰਨਾ ਜਿੰਨਾ ਤੁਹਾਨੂੰ ਹਿੱਸਾ ਆ ਜਾਏ, ਅਤੇ ਸੁਭਾਨ ਅੱਲਾ ਇੱਕ ਵਾਰੀ ਸਾਰੇ ਆਖੋ।
ਕਿਉਂਕਿ ਮਜਮਾ ਪਹਿਲੇ ਨਹੀਂ ਸੀ ਬੋਲਦਾ, ਉਧਰੋਂ ਬਾਬੇ ਹੋਰੀ ਲੰਗਰ ਇੰਨਾ ਪੈ ਦਿੰਦੇ ਨੇ ਤੇ ਬੰਦੇ ਆਉਂਦੇ ਨੇ ਵੀ ਆਹ ਕੰਮ ਠੀਕ ਹੈ, ਇਹਨਾਂ ਖਾਦ ਨਾ ਸਪਰੇ। ਹਾਂ ਹਾਂ, ਬੰਦੇ ਇਸ ਗੱਲੋਂ ਪਰੇਸ਼ਾਨ ਨੇ ਤੇ ਕਈ ਬੰਦੇ ਇਹ ਪੁੱਛਦੇ ਨੇ ਪੈਰ ਵੀ ਡੋਗਰ ਇੰਟਰਚੇਂਜ ਵਾਲੇ ਪਾਸੋਂ ਜਾਏਗਾ ਜਾਂ ਇੱਧਰੋਂ ਜਾਏਗਾ। ਮੈਂ ਸੁਬਹਾ ਜਾਵਾਂਗਾ 12 ਵਜੇ। ਹਾਂ, ਜਦੋਂ ਮਜਮਾ ਬੰਦੇ ਹੋਏ ਤੇ ਮੈਂ ਕੋਈ ਪਾਗਲ ਹਾਂ, ਮੈਂ ਰਾਤ ਨੂੰ ਅਥਬਾ ਲੈ ਕੇ ਜਾਵਾਂਗਾ, ਮੈਂ ਇੱਥੇ ਹੀ ਹਾਂ। ਹਾਂ, ਮੈਂ ਆਪਣੇ ਬਜ਼ੁਰਗਾਂ ਕੋਲ ਚਲੇ ਜਾਵਾਂਗਾ, ਉੱਥੇ ਰਹਾਂਗਾ, ਸੁਬਹਾ ਜਾਵਾਂਗਾ। ਇਹ ਮੈਂ ਲੈ ਕੇ ਨਹੀਂ ਜਾਂਦਾ, ਕੋਈ ਬੰਦਾ ਟੈਨਸ਼ਨ ਨਾ ਲਵੇ ਤੇ ਪਰੇਸ਼ਾਨ ਨਾ ਹੋਵੇ ਤੇ ਅੱਗੇ ਬੰਦੇ ਨੂੰ ਫੋਨ ਨਾ ਕਰੇ। ਹਾਂ, ਕਈ ਬੰਦੇ ਵਿੱਚੋਂ ਬੜੇ ਔਤਰੇ ਹੁੰਦੇ ਨੇ, ਉਹ ਆਉਂਦੇ ਨੇ ਮੋਲ ਵੀ ਜਾਏਗਾ ਕਿੱਧਰ ਪਤਾ ਕਰੀਏ। ਮੈਂ ਇੱਥੇ ਹੀ ਹਾਂ ਅੱਜ ਰਾਤ, ਮੈਂ ਨਹੀਂ ਜਾਣਾ, ਕਿਉਂਕਿ ਅੱਗੇ 2 ਵਾਰੀ ਮੇਰੇ 'ਤੇ ਮਿਹਰਬਾਨੀ ਹੋ ਚੁੱਕੀ ਹੈ ਅਤੇ ਮੈਂ ਕਸਮਾ ਲਾਉਂਦਾ ਵੀ ਉਹ ਇਲਾਕਾ ਸ਼ੇਖੂਪੁਰ ਸ਼ਰੀਫ ਦਾ ਹੀ ਸੀ। ਇੱਕ ਵਾਰੀ ਤਾਂ ਉਹਨਾਂ ਫਿਰ ਜਦੋਂ ਆਏ ਨਾ ਅਤੇ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਜੀ ਸਿਮ ਦੇ ਦਿਓ। ਉਹਨਾਂ ਆਖਿਆ, ਸੋਫੀ ਸਾਹਿਬ ਅਸੀਂ ਐਡੇ ਵੀ ਬੇਗੈਰਤ ਨਹੀਂ, ਇਹ ਗੈਰਤਮੰਦ ਦੇ ਚੋਰ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਵੇਖੇ ਸਨ ਜਿਹੜੇ ਸਿਮ ਵਾਪਸ ਕਰ ਗਏ ਸੀ। ਤਵਜੋ ਹੈ ਸਾਰੇ ਦੋਸਤਾਂ ਦੀ, ਮਾਸ਼ਾਅੱਲਾ ਬਾਬਾ ਜੀ ਕਿਆ ਬਾਤ ਹੈ। ਮੈਂ ਚਾਹੁੰਦਾ ਸੀ ਬਾਬੇ ਹੋਰੀ ਮੈਨੂੰ ਲੰਗਰ ਅਤਾ ਕਰ ਲੈਣ ਤੇ ਫਿਰ ਮੈਂ ਜ਼ਰਾ ਗੱਲ ਜ਼ਰਾ ਠਹਿਰ ਕੇ ਤੁਹਾਨੂੰ ਸੁਣਾ ਦਿਆਂ ਅਤੇ ਸਵਾਦ ਆ ਜਾਏ ਅਤੇ ਜਿਵੇਂ ਮੈਂ ਚਾਹੁੰਦਾ। ਹਾਂ ਜੀ, 1 ਮਿੰਟ, ਮਾਸ਼ਾਅੱਲਾ। ਅੱਛਾ ਜੀ, ਹਾਜ਼ਰ ਜੀ। ਇਹ ਸ਼ੈ ਹੀ ਐਸੀ ਹੈ ਭਾਈ, ਕਰਨਾ ਹੀ ਨਾ ਵੀ ਦਿਲ ਮੰਨੇ ਤਾਂ ਕਰਨੀ ਪੈਂਦੀ ਹੈ। ਇਹ ਜਿੱਥੇ ਜਵਾਨੀ ਨਾ ਬਣਦੀ ਹੋਵੇ ਫਿਰ ਦੇਖੋ ਮੈਂ ਕਿਵੇਂ ਧਮਕੀਆਂ ਮਾਰਦਾ। ਹਾਂ, ਬੁਢੇਪੇ 'ਚ ਬਹੁਤ ਲੋੜ ਹੁੰਦੀ ਹੈ, ਬੁੱਢਾ ਬੰਦਾ ਹੋ ਜਾਵੇ ਤਾਂ ਜ਼ਿਆਦਾ ਲੋੜ ਪੈ ਜਾਂਦੀ ਹੈ। ਖੁਦ ਨਾਲੇ ਮੈਂ 11 ਮਹੀਨੇ ਖੈਰ ਨਾਲ ਘਰ ਹੀ ਹੁੰਦਾ, ਉਹ ਮਜਬੂਰੀ ਬਜ਼ੁਰਗ ਮੇਰੇ ਜਾਣਦੇ ਨੇ ਅਤੇ ਆ ਰਬੀਓਲੋਵਲ ਦੇ ਮਹੀਨੇ 'ਚ ਕੋਈ ਥੋੜ੍ਹੀ ਜਿਹੀ ਸ਼ਫਕਤ ਹੁੰਦੀ ਹੈ ਅਤੇ ਫਿਰ ਮੈਂ ਹਾਜ਼ਰੀ ਹੋ ਜਾਂਦਾ, ਉਹ ਸਿਰਫ ਮੈਨੂੰ ਹੁੰਦੀ।